आले दुआले भी घर आ बिल्कुल वसों विच है और भीड़ियां गलियां आ लेकिन वाका वड्डा होया चोरी वड्डी हुई है। चोर कल राती बीती राती इस घर विच दाखल होंदे आ। हालांकि उस समय घर का कोई भी मैंबर दस्या जा रहा परिवार वालों के घर विच मौजूद नहीं सी। लै गए जी तकरीबन 15,000 के करीब दसी जा रही है। सोने दियां मुंदियां टुंबा भी चोर जिहड़े चोरी करके लैके गए आ। तसली बख्श जिहड़ा काम होया जिहड़ी मन नूं थोड़ा जिहा हौसला हुंदा कि जेकर राती माता घर विच हुंदी तां चोर कोई माता दा वड्डा नुकसान ना कर दिंदे सट ना मार दिंदे तां चोर जिहड़े आ इत्थे पैर ला के आइटां दा सहारा लै के घर दे अंदर दाखल हुंदे आ। ते घर दे अंदर दाखल होण तों बाद तुसीं देख लै किवें फरोला फराली करदे आ। ਇਹਦੇ ਨਾਲ ਦੋ ਤਿੰਨ ਫੈਨ ਪਏ ਸੀਗੇ ਇਹ ਚੱਲਿਆ ਨਹੀਂ ਇਹਨੂੰ ਛੱਡ ਕੇ ਅਤੇ ਬਾਕੀ ਜਿਹੜੇ ਚੱਲਦੇ ਸੀ ਉਹ ਭਾਅ ਜੀ ਨਾਲ ਲੈ ਗਏ ਉਹ ਠੀਕ ਆ। ਇੱਕ ਤਰੀਕੇ ਮਾਤਮ ਦਾ ਹੀ ਮਾਹੌਲ ਬਣ ਗਿਆ ਪਰ ਇਹ ਆਲੇ ਦੁਆਲੇ ਵੀ ਡਰ ਜਿਹੜਾ ਬਣਿਆ ਹੋਇਆ ਉਹ ਲੁੱਟ ਕੇ ਲੈ ਗਏ ਹੁਣ ਦੱਸਦੀ ਵੀ ਨਹੀਂ ਹੈਗੀ ਮੈਂ ਕੀ ਲਗਾ ਕੇ ਰੱਖਿਆ ਸੀਗਾ। ਬਜ਼ੁਰਗਾਂ ਦੀ ਪੂੰਜੀ ਹੁੰਦੀ ਆ ਜੀ ਪੁਰਾਣਾ ਸਮਾਨ ਸਮਝਿਆ। ਬਜ਼ੁਰਗ ਦੀ ਕਈ ਵੇਲੇ ਤਮੰਨਾ ਹੁੰਦੀ ਆ ਕਿ ਬੱਚੇ ਦਾ ਵਿਆਹ ਹੋਊਗਾ ਮੈਂ ਉੱਥੇ ਆ ਮੁੰਦੀ ਦਊਂਗੀ ਟੁੰਬ ਦਊਂਗੀ नवे शहर विच चोर बहुत ज़्यादा सरगर्म ने। आम बंदा परेशान है और चोर कोई भी चोरी का मौका नहीं छड रहे इस करके हर कोई हैरान है। पीपत्ती नवा शहर देख रहे हो मैं दनेशरी दोस्त। इस समय असी लंगड़ोए वेखे एक घर के बाहर मौजूद हाँ। हालांकि भीड़ियां गलियां आ पर वाका बहुत वड्डा होया। चोरों के हौसले बहुत बुलंद है चोरों को कोई भय नहीं है। आमूमन असी खबर पेश करते रहने चोरी दियाँ स्नैचिंग दियाँ जां वारदातां दियाँ घटना चक्कर कोई ना कोई होया रहिंदा है। साडे जिहड़े प्रदेशों में व्यूअर बैठे हो कई वेले भी शंका जाहर करते यार कोई पॉजिटिव खबर नहीं है तो की करिए। असी सवेरे 4 बजे तो कॉल आनियाँ शुरू हो जाए कि कित ना कि कोई ना कोई घटना चक्कर अजिहा हो जाता जिदे करके लोग परेशान होंगे। असी भी चाहते हाँ तुहाडे तक पॉजिटिव खबर तुहाडे तक खूबसूरत खबर पहुँचाइए पर हालात जिहड़े आ दिन प्रतिदिन माड़े होंदे जा रहे। आम बंदा तकलीफ में है क्योंकि जिहड़ी नशे की दलदल उस दे करके नौजवान जिहड़ा उस विच धसिया आ उहदे कोल सिवाए चोरी दे होर कोई राह नहीं क्योंकि रोज़गार है नहीं। असी लंगड़ोए विखे मौजूद हाँ। एक घर तुसी देख लो आले दुआले भी घर आ बिल्कुल वसों विच है और भीड़ियां गलियां आ लेकिन वाका वड्डा होया चोरी वड्डी हुई है। चोर कल राती बीती राती इस घर विच दाखल होंदे आ। हालांकि उस समय घर का कोई भी मैंबर दस्या जा रहा परिवार वालों के घर विच मौजूद नहीं सी पर चोर चोरी वड्डी करके गए आ नुकसान वड्डा करके गए आ। विजया दिखा दो तस्वीर तुसी देखो कि कल्ला कल्ला समान फरोलिया गया नकदी भी चोरी करके लै गया जिहड़ी तकरीबन 15,000 के करीब दसी जा रही है। सोने दियां मुंदियां टुंबा भी चोर जिहड़े चोरी करके लैके गए आ। तसली बख्श जिहड़ा काम होया लेकिन सवाल इत्थे जरूर बनता है कि कोई ना कोई भेती होएगा पिंड दा ही होएगा अदरवाइज़ किसी नूं की पता कि अज रात जिहड़ी रात चोरी उस रात जिहड़ी घर विच बजुर्ग माता रहिंदी घर विच मौजूद नहीं है तो बजुर्ग माता जी ने 90 साल तो वधेरी उम्र दसदे आ माता जी के पैसे भी चोरी होए आ। 10 तो 15,000 की नकदी सी सोने दियां मुंदियां टुंबा समान जिहड़ा चोरी होया तो कल्ला कल्ला कमरा फरोलिया गया। चोर बैकसाइड तो घर के अंदर दाखिल होंदे आ और घर के अंदर दाखिल होने तो बाद जिहड़ा मेन गेट है उन्हों अंदरों लॉक ला दें तो एक बार तुहानू तस्वीर दिखाने चोर दाखिल किधरों होए आ कमरा भी तुसी देख लो इहदी भी पूरी फरोला फराली हुई है मतलब हयां किस कदर खुल चुके आ। और एक गल दी जरूर इत्थे जिहड़ी मन नूं थोड़ा जिहा हौसला हुंदा कि जेकर राती माता घर विच हुंदी तां चोर कोई माता दा वड्डा नुकसान ना कर दिंदे सट ना मार दिंदे तां आ दिखा दो विजे आके कंध इत्थों क्योंकि थोड़ा उच्ची जगह आ चोर जिहड़े आ इत्थे पैर ला के आइटां दा सहारा लैके घर दे अंदर दाखल हुंदे आ। ते घर दे अंदर दाखल होण तों बाद तुसी देख लै किवें फरोला फराली करदे आ पर आउंदे इस रस्ते तों आ तां आम बंदा किन्ना क सेफ है घरां विच चोरियां हो रहियां। हालांकि
कल एक चोर नूं असीं वी मिले हाँ जिन्हें मोटरसाइकिल चोरी किया, उस तो बाद अद्धे घंटे विच ही फड़िया गया। जब पीवी बत्ती ते उहदी वीडियो नशर हुंदी है उसने भी यही गल आखी है, विजय दिखा दो एक बार, उसने भी यही गल आखी है कि असीं नशियां करके काम करते हाँ। और उन्हें स्पलेंडर मोटरसाइकिल जिहड़ा 1 लाख का सी उहनूं महज 1000 रुपए विच बेच दिता। तो ये चोरां दे कांड जिहड़े आ लोकां नूं परेशान कर रहे, तो आले दुआले किन्नी वसों है। अगर इदां वसो वाले इलाकों विच घरां विच चोर चोरी करन तों नहीं डरनगे तो आम बंदा अपने आप नूं महफूज नहीं मानदा। इधर भी गली है, घर है, सामने एक डर बनिया रहिंदा आम जनता दे अंदर। अते जिहड़ा ये कारा उहनूं पूरी रात अंजाम दिता जांदा है। भाजी की नाम थोड़ा? ਹਾਂਜੀ ਮੇਰਾ ਨਾਮ ਹਰਦੀਪ ਹੈ ਜੀ। ਹਰਦੀਪ ਜੀ, ਤੁਸੀਂ ਜਿਹੜੀ ਸਾਨੂੰ ਸਿਚੁਏਸ਼ਨ ਦਿਖਾਈ ਸੀ ਅਸੀਂ ਆਡੀਅੰਸ ਤੱਕ ਪਹੁੰਚਾ ਦਿੱਤੀ ਹੈ। ਹਾਂਜੀ, ਟੁੰਬਾ ਚੋਰੀਆਂ ਹੋਈਆਂ, ਮੁੰਦੀ ਚੋਰੀ ਹੋਈ ਹੈ। ਭਾਅ ਜੀ ਘਰ ਵਿੱਚ ਕੋਈ ਨਹੀਂ ਸੀਗਾ, ਘਰ ਇੱਕਦਮ ਖਾਲੀ ਸੀਗਾ ਜੀ। ਠੀਕ ਹੈ ਜੀ, ਸਾਡੇ ਦਾਦੀ ਜੀ ਆ ਇਹ ਸਾਡੇ ਨਾਲ ਉੱਧਰ ਪਏ ਸੀਗੇ ਸਾਡੇ ਘਰ ਦੇ ਵਿੱਚ। ਠੀਕ ਹੈ ਜੀ। ਹਾਂਜੀ, ਇਹ ਸਾਡਾ ਨਾਲੇ ਘਰ ਇੱਕ ਹੋਰ ਆ, ਇੱਥੇ ਸਾਡੇ ਚਾਚਾ ਜੀ ਅਤੇ ਚਾਚੀ ਜੀ ਰਹਿੰਦੇ ਨੇ ਅਤੇ ਉਹ ਇੱਧਰ ਪਏ ਸੀਗੇ ਅਤੇ ਇੱਧਰ ਰਾਤੀ ਕੋਈ ਨਹੀਂ ਸੀਗਾ, ਬਿਲਕੁਲ ਘਰ ਖਾਲੀ ਸੀਗਾ ਅਤੇ ਚੋਰ ਇੱਧਰੋਂ ਤੁਹਾਨੂੰ ਦੱਸਿਆ ਜੀ ਮੇਰੇ ਸਾਹਮਣੇ ਇੱਧਰੋਂ ਕੋਠੇ ਉੱਪਰ ਦੀ ਹੋਏ ਆ, ਕਿਉਂਕਿ ਨਾਲੇ ਜਿਹੜੀ ਆ ਜਗ੍ਹਾ ਨਾ ਭਾਅ ਜੀ ਨਾਲ ਪੀਰਾਂ ਦੀ ਜਗ੍ਹਾ ਇੱਥੇ ਨਾਲ ਬਾਬਾ ਜੀ ਦੀ। ਅੱਛਾ, ਤੇ ਇੱਧਰੋਂ ਮਤਲਬ ਜਿੱਦਾਂ ਪੌੜੀਆਂ ਦੇ ਨਾਲ ਕੋਈ ਇੰਨੀ ਆਈ ਨਹੀਂ, ਨਾਲੇ ਕੰਨ ਟੱਪ ਕੇ ਅੰਦਰ ਦੀ ਆ ਗਏ ਆ ਤੇ ਅੰਦਰ ਆ ਕੇ ਉਹਨਾਂ ਨੇ ਠੀਕ ਹੈ ਉਹ ਪਿਛਲੀ ਕੰਨ ਟੱਪ ਕੇ ਇੱਧਰ ਦੀ। ਹਾਂਜੀ, ਇੱਧਰ ਦੀ ਐਂਟਰ ਹੋ ਕੇ ਤੇ ਉਹਨਾਂ ਨੇ ਗੇਟ ਲਾਇਆ ਪਹਿਲਾਂ ਭਾਅ ਜੀ। ਓਕੇ, ਕਿਉਂਕਿ ਜਦੋਂ ਸਵੇਰੇ ਸਾਡੇ ਮਤਲਬ ਚਾਚਾ ਜੀ ਆਏ ਇੱਧਰ ਨੂੰ ਆਪਣੇ ਘਰ ਨੂੰ ਦੇਖਣ, ਮਤਲਬ ਜਿੱਦਾਂ ਆਉਂਦੇ ਡੇਲੀ ਇੱਦਾਂ ਆਉਂਦੇ ਹੀ ਆ ਤੇ ਉਹਨਾਂ ਨੇ ਦੇਖਿਆ ਅੰਦਰੋਂ ਗੇਟ ਲੱਗਾ ਸੀਗਾ ਤੇ ਜਿੱਦਾਂ ਅੰਦਰੋਂ ਗੇਟ ਲੱਗਾ ਸੀਗਾ ਤਾਂ ਪਹਿਲਾਂ ਤਾਂ ਉਹ ਵਾਪਸ ਚਲੇ ਗਏ, ਫਿਰ ਜਦੋਂ ਉਹਨਾਂ ਨੇ ਦੁਬਾਰਾ ਫਿਰ ਆ ਕੇ ਦੇਖਿਆ ਤੇ ਗੇਟ ਮਤਲਬ ਜਦੋਂ ਅੰਦਰੋਂ ਲੱਗਾ ਸੀਗਾ ਤਾਂ ਸਾਡੀ ਚਾਚੀ ਨੇ ਥੱਲਿਓਂ ਨਿਗਾਹ ਮਾਰੀ ਗੇਟ ਦੇ ਥੱਲਿਓਂ ਕਿ ਮਤਲਬ ਵੀ ਗੇਟ ਕਿਉਂ ਲੱਗਾ ਅੰਦਰ, ਤਾਂ ਦੇਖਿਆ ਕਿ ਜਿੰਦਾ ਦਰਵਾਜ਼ੇ ਖੁੱਲ੍ਹੇ ਸੀ ਜਿੰਦੇ ਭੰਨੇ ਸੀਗੇ। ਅੱਛਾ, ਠੀਕ ਹੈ ਜੀ। ਹਾਂ, ਥੱਲਿਓਂ ਮਤਲਬ ਜਿੱਦਾਂ ਅਤੇ ਫਿਰ ਉਹਨਾਂ ਨੇ ਜਗ੍ਹਾ ਦੇ ਨਾਲ ਇੱਦਾਂ ਪੌੜੀ ਚੜ੍ਹ ਕੇ ਅੰਦਰੋਂ ਗੇਟ ਜਦੋਂ ਖੋਲ੍ਹ ਕੇ ਆ ਕੇ ਦੇਖਿਆ ਸਵੇਰੇ ਆਹ ਮਤਲਬ ਸਾਰਾ ਸਮਾਨ ਜੋ ਵੀ ਭੱਜੇ ਉਸ ਰਸਤੇ ਤੋਂ। ਹਾਂ ਭੱਜੇ, ਹਾਂਜੀ ਹਾਂਜੀ ਭੱਜੇ ਉੱਧਰ ਦੀ ਆ, ਬਿਲਕੁਲ ਬਿਲਕੁਲ ਭੱਜੇ ਭਾਜੀ ਉੱਧਰ ਦੀ ਆ ਬੰਦੇ, ਮਤਲਬ ਐਂਟਰ ਇੱਧਰ ਦੀ ਹੋ ਗਏ ਭੱਜੇ ਉੱਧਰ ਦੀ। ਫਿਰ ਇਹਨਾਂ ਦਰਵਾਜ਼ਿਆਂ ਨੂੰ ਲੋਕ ਨਹੀਂ ਸੀ? ਨਹੀਂ ਨਹੀਂ ਭਾਜੀ, ਇਹਨਾਂ ਨੂੰ ਕੋਈ ਲੋਕ ਨਹੀਂ ਸੀਗਾ, ਇਹਨਾਂ ਦਰਵਾਜ਼ੇ ਨੂੰ ਲੋਕ ਸੀਗਾ ਤੇ ਉਹ ਤੋੜਿਆ ਗਿਆ ਹੈ ਲੋਕ ਭਾਜੀ। ਔਰ ਜਿਵੇਂ ਤੁਸੀਂ ਗਵਾਂਢ 'ਚ ਰਹਿੰਦੇ ਹੋ ਕੋਈ ਆਵਾਜ਼ ਨਹੀਂ ਸੁਣਾਈ? ਨਹੀਂ ਭਾਜੀ, ਸਾਡਾ ਘਰ ਤਾਂ ਬਹੁਤ ਦੂਰ ਹੈ ਜਿੱਥੇ ਮਾਤਾ ਜੀ ਸੁੱਤੇ ਸੀਗੇ। ਅਸੀਂ ਤਾਂ ਭਾਜੀ ਉੱਧਰ ਰਹਿੰਦੇ ਹਾਂ, ਸਾਡੇ ਨਾਲ ਮਾਤਾ ਸਾਡੀ ਦਾਦੀ ਜੀ ਆ, ਸਾਡਾ ਘਰ ਉੱਧਰ ਦੂਰ ਹੈ ਭਾਜੀ। ਇਹ ਮਤਲਬ ਜਿੱਦਾਂ ਮੁਹੱਲਾ ਵਾਸੀ ਨੇ, ਮੁਹੱਲਾ ਵਾਸੀ ਨੂੰ ਕੋਈ ਆਵਾਜ਼ ਨਹੀਂ ਸੁਣਾਈ? ਨਹੀਂ, ਆ ਮੁਹੱਲਾ ਵਾਸੀ ਨੇ, ਗਵਾਂਢੀ ਆ। ਅੱਛਾ ਜੀ, ਕੋਈ ਖੜਾਕਾ, ਕੋਈ ਆਵਾਜ਼, ਕੁਛ ਵੀ ਨਹੀਂ ਆਇਆ। ਠੀਕ ਹੈ, ਤੇ ਕਿਸੇ ਤੇ ਸ਼ੱਕ ਹੋਵੇ ਹਰਦੀਪ ਜੀ? ਸ਼ੱਕ ਤਾਂ ਭਾਅ ਜੀ ਹੁਣ ਕਿਆ ਕਹਿ ਸਕਦੇ ਹਾਂ, ਸਾਨੂੰ ਪਤਾ ਹੀ ਅੱਜ ਕੱਲ੍ਹ ਚੋਰੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਨੇ, ਹੁਣ ਸ਼ੱਕ ਤਾਂ ਕਿਸੇ ਨਹੀਂ, ਪਰ ਇੰਨਾ ਜ਼ਰੂਰ ਲਾ ਜਿਸ ਹਿਸਾਬ ਨਾਲ ਕੰਮ ਹੋਇਆ ਆ ਕਿ ਕਿਸੇ ਭੇਤੀ ਦਾ ਕੰਮ ਆ, ਕਿਉਂਕਿ ਇੰਨੀ ਬਸੋ ਵਿੱਚ ਘਰ ਆ, ਇਹ ਵੀ ਨਹੀਂ ਆ ਕਿ ਸੁਨਸਾਨ ਘਰ ਆ ਜਾਂ ਰੋਡ 'ਤੇ ਜਾਂ ਖੇਤਾਂ ਦੇ ਵਿੱਚ, ਇੰਨੀ ਬਸੋ ਵਿੱਚ ਘਰ ਆ, ਕਿਸੇ ਦਾ ਇੰਨਾ ਹਿਆ ਨਹੀਂ ਪੈ ਸਕਦਾ ਕਿ ਇੰਨੀ ਬਸੋ ਦੇ ਵਿੱਚ ਆ ਕੇ ਕੋਈ ਇੱਦਾਂ ਦਾ ਕੰਮ ਕਰੇ। ਕਿਸੇ ਭੇਤੀ ਦਾ ਕੰਮ ਹੈ ਜਿਹਨੂੰ ਨਹੀਂ ਪਤਾ ਆ ਵੀ ਇਸ ਘਰ 'ਚ ਕੋਈ ਨਹੀਂ ਰਹਿੰਦਾ ਜਾਂ ਫਿਰ ਅੱਜ ਰਾਤ 'ਚ ਇੱਥੇ ਨਹੀਂ ਕੋਈ ਹੋਣਾ, ਉਹ ਬਿਲਕੁਲ ਨਹੀਂ ਸੱਲੀ ਨਾਲ ਕੰਮ। ਹਾਂਜੀ ਭਾਅ ਜੀ, ਪੁਲਿਸ ਨੂੰ ਇਨਫੋਰਮ ਕੀਤਾ ਸੀ, ਸਵੇਰੇ ਆ ਕੇ ਗਏ ਨੇ ਮੌਕੇ 'ਤੇ, ਸਾਰੀ ਉਹ ਆਪਣਾ ਦੇਖ ਕੇ ਗਏ ਆ ਅਤੇ ਉਹਨਾਂ ਨੇ ਮਤਲਬ ਜਿੱਦਾਂ ਕਿਹਾ ਕਿ ਰਿਪੋਰਟ ਲਿਖਾ ਕੇ ਜਾਇਓ ਥਾਣੇ 'ਤੇ। ਉਹ ਸਾਡੇ ਕੋਈ ਸੀਸੀਟੀਵੀ ਫੁਟੇਜ ਹੈਗੀ ਆਲੇ ਦੁਆਲੇ ਕਿਸੇ ਦੇ ਘਰ ਕੈਮਰਾ ਲੱਗੇ? ਫੁਟੇਜ ਭਾਅ ਜੀ ਹੈਗੀ ਸੀਗੀ, ਪਰ ਉਹ ਇੰਨੀ ਕਲੈਰਿਟੀ ਦੇ ਵਿੱਚ ਨਹੀਂ ਹੈਗੀ, ਫਿਰ ਵੀ ਹੈਗੀ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਹਾਂ, ਪਰ ਉਹ ਇੰਨੀ ਕਲੈਰਿਟੀ ਦੇ ਵਿੱਚ ਨਹੀਂ। ਇੱਕ ਹੈਗਾ ਇੱਥੇ ਭਾਅ ਜੀ ਕੈਮਰਾ, ਆਪਾਂ ਉਹਨਾਂ ਦੇ ਚੈੱਕ ਜਾਣੇ ਲੱਗਦੇ ਕੈਮਰੇ ਵਿੱਚ ਕਿੰਨੇ ਜਣੇ? ਭਾਅ ਜੀ 3 ਜਣੇ ਲੱਗਦੇ ਆ ਮੈਨੂੰ, ਜੇ ਹਿਸਾਬ ਨਾਲ ਮੂੰਹ ਬੰਨੇ ਹੋ ਉਹਨਾਂ ਨੇ, ਬਾਕੀ ਮੋਟਰ ਇੱਕ 2 ਜਣੇ ਨੇ ਚੋਰੀ ਕੀਤੀ ਬਾਹਰ ਦਿੱਤੀ ਅਤੇ ਇੱਕ ਬੰਦਾ ਉਹਨਾਂ ਨੂੰ ਮੇਰੇ ਹਿਸਾਬ ਨਾਲ ਲੈਣ ਆਇਆ ਸੀ ਮੋਟਰਸਾਈਕਲ ਦੇ ਬਾਅਦ ਦੇ ਵਿੱਚ। ਤੁਸੀਂ ਆਪਣੇ ਆਪ ਨੂੰ ਕਿੰਨਾ ਕੁ ਸੁਰੱਖਿਅਤ ਮੰਨਦੇ ਹੋ ਫਿਰ ਇੱਦਾਂ, ਕਿਉਂਕਿ ਜਿਹੜੇ ਮਾੜੇ ਅਨਸਰ ਆ ਇਹਨਾਂ ਕੋਲ ਹਥਿਆਰ ਵੀ ਹੋ ਸਕਦਾ, ਕੋਈ ਵੈਪਨ ਹੋ ਸਕਦਾ ਜਿਹਦੇ ਨਾਲ ਕਿਸੇ ਨੂੰ ਨੁਕਸਾਨ ਪਹੁੰਚਾ ਸਕਦੇ? ਇਹ ਅਨਸਰ ਤਾਂ ਹੁਣ ਜ਼ਿਆਦਾ ਵਧ ਗਿਆ ਸਾਡੇ ਪਿੰਡ ਜੀ, ਵਾਰਦਾਤਾਂ ਬਹੁਤ ਹੋ ਗਈਆਂ ਅਤੇ ਸੁਰੱਖਿਆ ਤਾਂ ਹੈ ਨਹੀਂ ਇਹ ਕੋਈ ਵੀ। ਹਾਂਜੀ, ਹੁਣ ਭਾਅ ਜੀ ਅਸੀਂ ਵੀ ਇਹੀ ਸੋਚਦੇ ਹਾਂ ਕਿ ਬਾਈ ਚਾਂਸ ਜੇ ਮਾਤਾ ਘਰੇ ਇਕੱਲੇ ਹੁੰਦੇ, ਠੀਕ ਹੈ ਜੀ, ਜਾਂ ਕੁਛ ਵੀ ਹੋ ਸਕਦਾ ਸੀ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਜਿਸ ਨਾਲ ਉਹਨਾਂ ਦਾ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ, ਉਹਨਾਂ ਦੀ ਧੜਕਣ ਵੱਧ ਜਾਂਦੀ, ਉਹ ਹੁਣ ਵੀ ਦੇਖ ਲਓ ਸਾਡੇ ਸਾਹਮਣੇ ਬੈਠੇ ਨੇ, ਉਹਨਾਂ ਨੂੰ ਹੈ ਨਹੀਂ ਕੋਈ ਸੁਰਤ ਨਹੀਂ ਹੈਗੀ ਇੱਕ ਕਿਸਮ ਦੀ ਕਹਿ ਸਕਦੇ ਹਾਂ ਕਿ ਉਹਨਾਂ ਦਾ ਕੋਈ ਇੱਦਾਂ ਜਾਨੀ ਨੁਕਸਾਨ ਹੋ ਜਾਂਦਾ, ਕੁਛ ਵੀ ਹੋ ਸਕਦਾ ਸੀਗਾ ਜਿਸ ਹਿਸਾਬ ਨਾਲ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਭਾਅ ਜੀ। ਹਾਂਜੀ ਹਾਂਜੀ ਹਾਂਜੀ, ਉਹ ਰੋ ਰਹੇ ਆ, ਪੈਟ ਰਹੇ ਆ, ਮੇਰਾ ਸਮਾਨ ਲੈ ਗਏ, ਚੋਰੀ ਕਰ ਗਏ, ਬਿਲਕੁਲ ਵੀ ਅਸੀਂ ਸੇਫ ਨਹੀਂ ਹੈਗੇ, ਬਜ਼ੁਰਗਾਂ ਨੂੰ ਹੋ ਜਾਂਦੀ ਪਰੇਸ਼ਾਨੀ ਬਹੁਤ ਹੋ ਜਾਂਦੀ। ਹਾਂਜੀ ਹਾਂਜੀ, ਮਾਤਾ ਜੀ ਠੀਕ ਹੋ ਤੁਸੀਂ? ਹਾਂ ਠੀਕ ਹੋ ਬੰਦੇ, ਠੀਕ ਲੈ ਗਏ, ਲੁੱਟ ਕੇ ਲੈ ਗਏ, ਲੁੱਟ ਕੇ ਬਸ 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 ਲੁੱਟ ਕੇ ਲੈ ਗਏ। ਮਾਤਾ ਜੀ ਇਹੀ ਗੱਲ ਅਸੀਂ ਜਦੋਂ ਐਂਟਰ ਕੀਤੇ ਇਹੀ ਗੱਲ ਵਾਰ ਵਾਰ ਕਰ ਰਹੇ ਕਿ ਲੁੱਟ ਕੇ ਲੈ ਗਏ, ਲੁੱਟ ਕੇ ਲੈ ਗਏ, ਜ਼ਹਿਨ ਵਿੱਚ ਡਰ ਜਿਹੜਾ ਆ ਉਹ ਵੱਸ ਗਿਆ। ਹਾਂਜੀ ਹਾਂਜੀ, ਜਿਵੇਂ ਅੜਕੇ ਆ ਗਿਆ
जिठे वीरवार नूं साडे इत्थे चाह पकौड़े लंगर सीगा हुण उधर नूं की पता कोई बंदा जिहड़ा देख गया जां कुछ वी कर गया आ हना ते इह वी गेट उधर खुल्ला सीगा तां उह अगला अपना सारा पहले देख के प्लैनिंग करके उस हिसाब नाल उहने कीता काम क्योंकि यह हैगा प्लैनिंग का काम आ जे आप कहिए कि इदा जकदम का काम है नहीं पूरा तसली बख्श काम होया कली कली चीज़ उन्होंने चैक की कुछ इलैक्ट्रिकल चीज़ा सी बाहर लिया जिदा हो जाए वो थानू मैं दिखा भी अंदर फैन लगा उन्होंने चैक किए पहला अच्छा जिहड़ी चीज़ चलती आ वो लैके गए जिहड़ी चीज़ खराब है वो सैट गए भाजी अच्छा मतलब इन्ना अपडेट हो गए चोर हाँ जी देख लो भी इलैक्ट्रिकल चीज़ा सी बहरों जिदा लिया गई जीडिया मतलब कोई घर घर यूज वास्ते जां किद्दां वी सीगियां उह सारी उन्होंने चैक करके जिहड़ी चीज़ चलदी सीगी वर्किंग दे विच सीगी उह नाल लै गया ते जिहड़ी नहीं सीगी खराब सीगी उह छड्ड के भाजी उह देख लो फैन इद्दी नाल लगा अंदर कमरे दे विच बाकी चलते ठीक है बाकी शूज लिया भाजी बाहरों मतलब उन्होंने भी अठ नौ हजार के शूज से मेरे चाचा जी वह भी लैके भाजी इतने पे सके शूज लैके भाजी हम दसो बंदा कि सेफ है जी क्लियर कर दवा जो सानू हरदीप जी ने दस्या चोर इधरों एंटर कीते क्योंकि फिर दरवाजा तोड़न की लोड़ नहीं सी पैनी भज्जियो पर उस रस्ते तो जिहड़े असीं वीडियो दे शुरुआत विच दिखा दिता तां चोर इधरों दाखिल हुंदे आ तां इधरों जो चोर दाखिल हुंदे सामने पौड़ियां आ पौड़ियां तो हेठां उतर जांदे आ और उत्तर उत्ते देखो उत्ते वी आले दुआले जिहड़े चवारियां विच इउं प्रतीत हुंदा कि लोग रहिंदे आ बिल्कुल घर दे नाल पीरां दा स्थान है पीरां दी जगह है और सामने भी एक घर है तो चोरां नूं इह वी भै नहीं सताया तां तुसीं देखो कि तरीके दा मातम दा घर मातम दा माहौल है बीबी रो रही है तां एक तरीके मातम का ही माहौल बन गया पर यह आले दुआले भी डर जिहड़ा बनिया होया मन परेशान हो जाता कि यह की बनूगा पर शायद तसली इन्नी है कि रात नूं बीबी इस घर विच नहीं सी जे हुंदी तां बीबी दे सट चोट मार सकदे सी ਹਾਂਜੀ ਬਿਲਕੁਲ ਤੁਹਾਨੂੰ ਮੈਂ ਉਹੀ ਕਹਿ ਸਕਦਾ ਹਾਂ ਕਿ ਉਹਨਾਂ ਨੂੰ ਤਾਂ ਅੱਗੇ ਹਾਰਟ ਦੀ ਪ੍ਰੋਬਲਮ ਆ ਉਹ ਇੱਦਾਂ ਦੀ ਕੋਈ ਸਿਚੁਏਸ਼ਨ ਜਾਂ ਕੰਡੀਸ਼ਨ ਨਹੀਂ ਬਰਦਾਸ਼ਤ ਕਰਦੇ ਹੁਣ ਵੀ ਸਵੇਰ ਦੇ ਗੁੰਮ ਹੋਇਆ ਬਸ ਇੱਕੇ ਗੱਲ ਕਰੀ ਜਾਂਦੇ ਆ ਕਿ ਸਾਰਾ ਕੁਝ ਲੁੱਟ ਕੇ ਲੈ ਗਏ ਸਾਰਾ ਕੁਝ ਲੁੱਟ ਕੇ ਲੈ ਗਏ ਕਿਉਂਕਿ ਇਹਨਾਂ ਦਾ ਖੁਦ ਦਾ ਸਮਾਨ ਬਹੁਤ ਪਿਆ ਸੀਗਾ ਇੱਥੇ ਸਾਰਾ ਉਹ ਦੇਖੋ ਟਰੰਕ ਕਈ ਵੇਲੇ ਬਜ਼ੁਰਗ ਦੀਆਂ ਯਾਦਾਂ ਵੀ ਹੁੰਦੀਆਂ ਆ ਕਿ ਪੁਰਾਣਾ ਸਮਾਨ ਹੈ ਭਾਈ ਸਾਨੂੰ ਦੱਸਦੀ ਵੀ ਹੈ ਨਹੀਂ ਕਿ ਮੈਂ ਹੁਣ ਕੀ ਇਹ ਕਹੀ ਜਾਂਦੀ ਆ ਬਈ ਮੇਰਾ ਸਾਰਾ ਕੁਝ ਮੈਂ ਕੋਲ ਕੋ ਰੱਖਿਆ ਸੀ ਵੀ ਮੇਰਾ ਸਾਰਾ ਉਹ ਲੁੱਟ ਕੇ ਲੈ ਗਏ ਹੁਣ ਦੱਸਦੀ ਵੀ ਨਹੀਂ ਹੈਗੀ ਮੈਂ ਕੀ ਲਗਾ ਕੇ ਰੱਖਿਆ ਸੀਗਾ ਬਜ਼ੁਰਗਾਂ ਦੀ ਪੂੰਜੀ ਹੁੰਦੀ ਆ ਜੀ ਪੁਰਾਣਾ ਸਮਾਨ ਸਮਝਿਆ ਬਜ਼ੁਰਗ ਦੀ ਕਈ ਵੇਲੇ ਤਮੰਨਾ ਹੁੰਦੀ ਆ ਕਿ ਬੱਚੇ ਦਾ ਵਿਆਹ ਹੋਊਗਾ ਮੈਂ ਉੱਥੇ ਆ ਮੁੰਦੀ ਦਊਂਗੀ ਟੁੰਬ ਦਊਂਗੀ ਤਾਂ ਬਜ਼ੁਰਗ ਦੀ ਜਿਹੜੀ ਵੀ ਖੁਸ਼ੀ ਸੀਗੀ ਉਹ ਖੁਸ਼ੀ ਖੋ ਕੇ ਲੈ ਕੇ ਗਏ ਆ ਚੋਰ ਬੀਬੀ ਨੇ ਕਹਿੰਦੇ ਮੈਂ ਸਾਹਮ ਜਾਊਂ ਰੰਗ ਦੀ ਮੈਂ ਕੁੜੀ ਵਿਆਹਣੀ ਆ ਕੰਬੋ ਦੀ ਮੈਂ ਕਿਹਾ ਤੂੰ ਟੈਨਸ਼ਨ ਨਾ ਭਾਵਨਾ ਹੁੰਦੀ ਹੈ ਇਹ ਬਜ਼ੁਰਗ ਦੀ ਭਾਵਨਾ ਤੇਰਾ ਤੂੰ ਟੈਨਸ਼ਨ ਨਾ ਮੈਂ ਕਿਹਾ ਘਰ ਨੂੰ ਜਾ ਮੈਂ ਕਿਹਾ ਬੀਬੀ ਤੂੰ ਚੱਲ ਜਾ ਘਰ ਨੂੰ ਮੈਂ ਕਿਹਾ ਚੋਰ ਘੁੰਮਦੇ ਆ ਮੈਂ ਕਿਹਾ ਕੱਲ੍ਹ ਗਾਂ ਹੀ ਲਾਏ ਗਏ ਤਾਂ ਸਾਡੇ ਕੋਲ ਕੇ ਮੈਂ ਕਿਹਾ ਤੂੰ ਘਰ ਨੂੰ ਚੱਲ ਬੀਬੀ ਅਸੀਂ ਆਏ ਤੇਰੇ ਮਗਰ ਫਿਕਰ ਨਾ ਕਰੀ ਕੋਈ ਆਪਣੇ ਮਗਾਂ ਨੂੰ ਅਸੀਂ ਪਰਸੋਂ ਭੇਜਿਆ ਉੱਥੇ ਆਪਣੇ ਕੋਲੋਂ ਇੱਥੇ ਡਰਦੀ ਨਾ ਸੀ ਪੈਂਦੀ ਬੀਬੀ ਕਹਿੰਦੀ ਮੰਮੀ ਉੱਥੇ ਚੋਰ ਘੁੰਮਦੇ ਆ ਕਹਿੰਦੀ ਇੱਧਰ ਡਰਦੀ ਨਹੀਂ ਪੈਂਦੀ ਕੋਠੇ ਪਰ ਕਹਿੰਦੀ ਮੈਂ ਡਰ ਲੱਗਦਾ ਮੰਮੀ ਮੈਂ ਨਹੀਂ ਪਾਇਆ ਮੈਂ ਪੁੱਤ ਪੈਂਦੀ ਨਹੀਂ ਸੌਂਦੀ ਨਹੀਂ ਉੱਥੇ ਡਰਦੀ ਮੈਂ ਕਿਹਾ ਚੱਲ ਕੋਈ ਨਾ ਡਰਨਾ ਮੈਂ ਤਾਂ ਅਸੀਂ ਤੇਰੇ ਕੋਲ ਆਵਾਂਗੇ ਲਿਆਵਾਂ ਕੱਲ੍ਹ ਪਰਸੋਂ ਜਾ ਕੇ ਮੈਂ ਇਹਨੂੰ ਇੱਦਾਂ ਕਿਹਾ ਆਪਣੀ ਮਾਂ ਨੂੰ ਅੱਜ ਸਾਨੂੰ ਹੱਸ ਨਹੀਂ ਆ ਚੱਲ ਗਿਆ ਸੀ ਮੇਰੇ ਸਾਥ ਰਹੀ ਤਾਂ ਚੋਰ ਇਕੱਲੀ ਚੋਰ ਵੀ ਅਗਰ ਦੇਖਦੇ ਹੋਣ ਤਾਂ ਦੇਖੋ ਕਿ ਕਿਸੇ ਦੀ ਭਾਵਨਾ ਜਦੋਂ ਚੋਰੀ ਹੁੰਦੀ ਹੈ ਬਜ਼ੁਰਗ ਜਿਹੜੀ ਬੀਬੀ ਹੈ ਉਹਨੇ ਟੁੰਬਾ ਸਾਂਭ ਕੇ ਰੱਖਿਆ ਕਿ ਮੈਂ ਦੋਤੀ ਦੇ ਵਿਆਹ 'ਤੇ ਪੋਤੀ ਦੇ ਵਿਆਹ 'ਤੇ ਪਾਊਂਗੀ ਬੱਚਿਆਂ ਨੂੰ ਮੁੰਦੀਆਂ ਪਾਊਂਗੀ ਉਹ ਬੀਬੀ ਦੀ ਜਿਹੜੀ ਭਾਵਨਾ ਹੈ ਜਿਹੜੀ ਤਮੰਨਾ ਸੀ ਉਹ ਤਮੰਨਾ ਵੀ ਚੋਰ ਜਿਹੜੇ ਲੁੱਟ ਕੇ ਲੈ ਗਏ ਆ ਪਤਾ ਨਹੀਂ ਉਹਨਾਂ ਨੇ ਮੁੰਦੀਆਂ ਜਾਂ ਜਿਹੜੇ ਜ਼ੇਵਰਾਤ ਆ ਉਹ ਕੌਡੀਆਂ ਦੇ ਭਾਅ ਕਿਹਨੂੰ ਵੇਚ ਦੇਣੇ ਆ ਪਰ ਜਿਹੜੀ ਬਜ਼ੁਰਗ ਮਾਤਾ ਆ ਉਹਦੀ ਜਿਹੜੀ ਤਮੰਨਾ ਉਹ ਚੱਕਣਾ ਚੂਰ ਕਰ ਦਿੱਤੀ ਹੈ ਤਾਂ ਤੁਸੀਂ ਦੇਖੋ ਤੁਹਾਡੇ ਚੋਰੀ ਕਰਨ ਤੋਂ ਬਾਅਦ ਕਿਸ ਦੇ ਦਿਲ ਨੂੰ ਕਿੱਦਾਂ ਸੱਟ ਵੱਜਦੀ ਹੈ ਤੁਸੀਂ ਕਿਸ ਦਾ ਨੁਕਸਾਨ ਆਪਣੀ ਥੋੜ੍ਹੀ ਜਿਹੀ ਨਸ਼ੇ ਦੀ ਪੂਰਤੀ ਕਰਕੇ ਕਰ ਦਿੰਦੇ ਹੋ ਲੇਕਿਨ ਬਾਅਦ 'ਚ ਪਰਿਵਾਰ ਇੱਦਾਂ ਤੜਪਦਾ ਇੱਦਾਂ ਵਿਲਕਦਾ ਜੇ ਤੁਸੀਂ ਚੋਰੀ ਕਰਨ ਤੋਂ ਨਹੀਂ ਬਾਜ ਆਉਂਦੇ ਕਿਸ ਦਿਨ ਕਿਸੇ ਹੋਰ ਚੋਰ ਨੇ ਤੁਹਾਡੇ ਘਰ ਜਿੱਦਾਂ ਤੋਂ ਚੋਰੀ ਕੀਤੀ ਫਿਰ ਤੁਹਾਨੂੰ ਬਹੁਤ ਪਛਤਾਵਾ ਹੋਏਗਾ ਪਰ ਨਾਲ ਦੀ ਨਾਲ ਅਸੀਂ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ
कि ये जिहड़ियां वारदातां हो रही सिर्फ और सिर्फ नशे की पूर्ति करके हो रही जब तक सरकार नशे को जड़ तो खत्म नहीं करती ये वारदातां नहीं रुकनियां। पर नाल दी नाल प्रशासन अगे भी बेनती है कि मसला जरूर हल होना चाहिए। एक बार बजुर्ग माता का मूँह देखो देख के हिरदिया वलूंदरिया जाता है, एक बार बजुर्ग बीबी का चेहरा देख के जरूर कालजे ते सट वजदी है कि ये जो मंदभागी घटना वापरी इत्थे नहीं वापरनी चाहिए सी, क्योंकि बजुर्ग माता की जिहड़ी तमन्ना आ वो चकना चूर हो गई। बने रहना भी बत्ती नवां शहर नाल अपने छोटी दिन सूरी कैमरा परसमें जी को इजाजत बोल जी फिर तो हाजिर होवांगे। सत श्री अकाल।